हेलो स्टूडेंट्स, अज के लैक्चर दे विच असी गल करांगे क्लासीफिकेशन ऑफ ट्रैक्टर्स की। लास्ट लैक्चर दे विच असी सिर्फ ट्रैक्टर की डेफिनेशन पढ़िया सीगा भी ट्रैक्टर की चीज़ है, बट हुण आपां अगों स्टडी करांगे भी ट्रैक्टर दीआं टाइप्स किहड़ियां किहड़ियां ने। असी अलग अलग तरह के ट्रैक्टर देखते हाँ, वो अलग अलग तरह के ट्रैक्टर किहड़े किहड़े ने उन्हां बारे आपां गल करनी है अज के लैक्चर दे विच। सो इस लैक्चर का जिहड़ा टॉपिक है वह है जी क्लासीफिकेशन ऑफ ट्रैक्टरस, यानी कि ट्रैक्टर दीआं टाइप्स। आपां ट्रैक्टर नूं किद्दां क्लासीफाई करते हैं, ट्रैक्टर नूं असीं किद्दां अलग अलग कैटेगरीज दे विच डिवाइड करते हैं। सो ट्रैक्टर दीआं टोटल तीन तरीके नाल आपां ट्रैक्टर नूं क्लासीफाई करते हैं। नंबर वन, अकॉर्डिंग टू कंस्ट्रक्शन। नंबर टू, अकॉर्डिंग टू टाइप ऑफ ड्राइव। नंबर थ्री, द पर्पज फॉर वट इट इज़ यूज। मतलब तीन तरीके नाल आपां ट्रैक्टर नूं क्लासीफाई कर सकते हाँ। एक हैगा जी अकॉर्डिंग टू कंस्ट्रक्शन, भई आपां ट्रैक्टर दी बनतर किद्दां दी है, बनावट किद्दां दी है, बनावट दे हिसाब दे नाल भी आपां ट्रैक्टर नूं क्लासीफाई कर सकते हाँ। अकॉर्डिंग टू टाइप ऑफ ड्राइव, आपां ट्रैक्टर नूं ड्राइव किद्दां दिंदे पए हाँ, उस हिसाब दे नाल भी आपां ट्रैक्टर नूं क्लासीफाई कर सकते हाँ। नंबर थ्री है जी द पर्पज फॉर वट इट इज़ यूज, असीं ट्रैक्टर नूं किहड़े काम लई यूज़ करते पए हाँ, उस तरीके दे नाल भी आपां ट्रैक्टर नूं क्लासीफाई कर सकते हैं। सो तिन्नां बारे आपां स्टडी करांगे अज दे लैक्चर दे विच, अकॉर्डिंग टू कंस्ट्रक्शन, अकॉर्डिंग टू टाइप ऑफ ड्राइव, ते तीजा है जी द पर्पज फॉर वट इट इज़ यूज, भी आपां ट्रैक्टर नूं कादे लई यूज़ करते पए हाँ। सब तो पहले आपां गल करनी जी अकॉर्डिंग टू कंस्ट्रक्शन की, भी कंस्ट्रक्शन के अकॉर्डिंग आपां ट्रैक्टर नूं किन्ने भागां दे विच वंड सकते हैं। कंस्ट्रक्शन दे अकॉर्डिंग आपां ट्रैक्टर नूं दो भागां दे विच वंड सकदे हां। पहला ओ है जी जिहदे विच जिहड़ा ड्राइवर है वह ट्रैक्टर दे उत्ते बैठदा है ते ट्रैक्टर नूं ड्राइव करदा है। ट्रैक्टर इन विच ड्राइवर कैन सिट एंड ड्राइव, पहली टाइप ओ होगी जिहदे विच ड्राइवर जिहड़ा है वह बैठेगा ते नाल ट्रैक्टर नूं चलाएगा। जिहड़े असीं आम ट्रैक्टर देखदे हां उही ट्रैक्टर ने जिन्हां दे विच ड्राइवर ट्रैक्टर की सीट पर बैठता है तो ट्रैक्टर नूं ड्राइव करता है। दूजा ट्रैक्टर किहड़ा हो गया जी, द ट्रैक्टर विद विच द ओपरेटर वॉक्स अलोंग। दूजा ट्रैक्टर किहड़ा हो गया जिहदे विच ड्राइवर जिहड़ा है वह बैठता नहीं सीट के उत्ते, वह ट्रैक्टर के नाल नाल तुरदा है, नाल नाल चलता है, ठीक है जी। उन्हूं असीं कहिंदे आ ट्रैक्टर विद विच द ओपरेटर वॉक्स अलोंग, जिहदे नाल ड्राइवर नाल नाल ट्रैक्टर दे तुरेगा। यह ट्रैक्टर तुसीं शायद ना देखिया होए क्योंकि यह ट्रैक्टर यूज़ होंदे पहाड़ी इलाके दे विच, पहाड़ी इलाके दे विच जिहड़ी खेतीबाड़ी हुंदी है उन्हां दे विच यह ट्रैक्टर यूज़ किए जाते हैं। अकॉर्डिंग टू कंस्ट्रक्शन दे विच दो टाइप्स आ गई ट्रैक्टर दियां, एक ओ जिहदे विच ड्राइवर ने सीट ते बैठना है ते ड्राइव करना है, दूजे ओ आ गई जी जिहदे विच ट्रैक्टर जिहड़ा ट्रैक्टर दे नाल नाल ड्राइवर जिहड़ा वह चलेगा तुरेगा। ए वो ट्रैक्टर है जिहदे विच ड्राइवर सीट ते बैठदा ते ट्रैक्टर नूं ड्राइव करदा है। मतलब अकॉर्डिंग टू कंस्ट्रक्शन जिहड़ी पहली टाइप सीगी ए वो है जी ट्रैक्टर विद विच इन विच ड्राइवर कैन सिट एंड ड्राइव, ए ट्रैक्टर ते सारिआं ने देखिआ ही होएगा। उस तो बाद दूजा ट्रैक्टर जिहदी आपां गल कीती सीगी जिहदे विच ड्राइवर जिहड़ा नाल नाल चलदा है वो ए ट्रैक्टर है जी, जिद्दां घाह कट्टण वाली मशीन तुसीं देखी होएगी उस तरह का एक ट्रैक्टर है। इहनूं असीं टू व्हीलर भी कहने आ, रोटरी टिलर भी कहने आ। इहदे विच की है, इहदे विच ट्रैक्टर का ड्राइवर जिहड़ा वह नाल नाल तुरेगा, जिद्दां जिद्दां आपां ट्रैक्टर चलावांगे उद्दां नाल नाल तुरेगा। यह जिहड़ा ट्रैक्टर है इहनूं असीं यूज़ करदे आ पहाड़ी इलाकियां दे विच, पहाड़ी इलाकियां दे विच क्योंकि वड्डे ट्रैक्टर तो चल नहीं सकते, इस करके फिर उत्थे इदां दे छोटे ट्रैक्टर यूज़ होंदे ने जिन्हां दे नाल ड्राइवर जिहड़ा वह नाल नाल तुरदा है जी। इहनूं असीं टू व्हीलर ट्रैक्टर भी कहने आ क्योंकि इहदे व्हील जिहड़े मेन ने वह टू व्हील्स ने, इस करके आपां इहनूं टू व्हीलर ट्रैक्टर भी कहने आ। ज़्यादातर यूज़ हुंदा जी छोटे छोटे जिहड़े फॉर्म ने, छोटे छोटे जिहड़े खेत ने, या हिली एरिया दे विच या फिर गार्डनिंग दे विच, गार्डन वगैरह दे विच जिथे वड्डे ट्रैक्टर की लोड़ नहीं है उत्थे असीं इह ट्रैक्टर यूज़ करते हाँ। सो दो तरह के ट्रैक्टर हो गए, अकॉर्डिंग टू कंस्ट्रक्शन, ट्रैक्टर विद विच ड्राइवर कैन सिट एंड ड्राइव, जिहदे विच ड्राइवर सीट ते बैठेगा ते उहनूं ड्राइव करेगा, ते दूजे किहड़े हो गए जी जिहदे विच ड्राइवर जिहड़ा वह नाल नाल चलेगा। अगो दूजी क्लासीफिकेशन आ गई जी अकॉर्डिंग टू टाइप ऑफ ड्राइव, टाइप ऑफ ड्राइव के अकॉर्डिंग ट्रैक्टर जिहड़े ने वो ने जी दो तरह के, नंबर वन ट्रैक टाइप, नंबर टू व्हील टाइप। दूजी जिहड़ी क्लासीफिकेशन है वो है जी अकॉर्डिंग टू टाइप ऑफ ड्राइव, भी जिहड़े व्हील ने
ਉਹਨਾਂ ਨੂੰ ਡਰਾਈਵ ਕਿੱਦਾਂ ਮਿਲਦੀ ਪਈ ਹੈ ਉਹਦੇ ਅਕੋਰਡਿੰਗ ਟਰੈਕਟਰ ਦੋ ਤਰ੍ਹਾਂ ਦੇ ਨੇ, ਇੱਕ ਟਰੈਕ ਟਾਈਪ ਅਤੇ ਦੂਜਾ ਹੈ ਜੀ ਵੀਲ ਟਾਈਪ। ਵੀਲ ਟਾਈਪ ਟਰੈਕਟਰ ਤੁਸੀਂ ਸਾਰਿਆਂ ਨੇ ਦੇਖੇ ਹੋਣਗੇ, ਬਟ ਟਰੈਕ ਟਾਈਪ ਟਰੈਕਟਰ ਤੁਸੀਂ ਘੱਟ ਦੇਖੇ ਹੋਣਗੇ। ਟਰੈਕ ਦਾ ਮਤਲਬ ਹੁੰਦਾ ਜਿਵੇਂ ਆਪਾਂ ਆਰਮੀ ਦੇ ਟੈਂਕ ਦੇਖੇ ਹੋਣਗੇ, ਆਰਮੀ ਦੇ ਟੈਂਕਾਂ ਦੇ ਵਿੱਚ ਕੀ ਹੁੰਦਾ, ਵੀਲ ਨਹੀਂ ਹੁੰਦਾ, ਇੱਕ ਪਟਾ ਜਿਹਾ ਲੱਗਾ ਹੁੰਦਾ, ਉਹਨੂੰ ਅਸੀਂ ਕਹਿੰਦੇ ਹਾਂ ਟਰੈਕ। ਉਹ ਵਿੱਚ ਮੈਟਲ ਦਾ ਲੱਗਾ ਹੁੰਦਾ, ਅਤੇ ਇੱਥੇ ਜਿਹੜਾ ਆਪਾਂ ਟਰੈਕਟਰ ਦੀ ਗੱਲ ਕਰਦੇ ਪਏ ਹਾਂ, ਟਰੈਕਟਰ 'ਚ ਜਿਹੜਾ ਟਰੈਕ ਲੱਗਾ ਹੈ ਉਹ ਰਬੜ ਦਾ ਲੱਗਾ। ਜਿਹੜਾ ਟਰੈਕ ਟਾਈਪ ਟਰੈਕਟਰ ਹੈ ਉਹ ਅੱਗੇ ਫਰਦਰ ਦੋ ਤਰ੍ਹਾਂ ਦਾ, ਫੁੱਲ ਟਰੈਕ ਅਤੇ ਹਾਫ ਟਰੈਕ। ਜਿਹੜਾ ਵੀਲ ਟਾਈਪ ਟਰੈਕਟਰ ਹੈ ਉਹ ਤਿੰਨ ਤਰ੍ਹਾਂ ਦਾ, ਟੂ ਵੀਲਰ, ਥ੍ਰੀ ਵੀਲਰ ਅਤੇ ਫੋਰ ਵੀਲਰ। ਟੂ ਵੀਲਰ ਤੁਸੀਂ ਟਰੈਕਟਰ ਦੇਖ ਲਿਆ, ਫੋਰ ਵੀਲਰ ਤੁਸੀਂ ਦੇਖ ਲਿਆ, ਥ੍ਰੀ ਵੀਲਰ ਟਰੈਕਟਰ ਤੁਸੀਂ ਇਹ ਤੱਕ ਨਹੀਂ ਦੇਖਿਆ। ਤੁਹਾਨੂੰ ਹੁਣ ਮੈਂ ਥ੍ਰੀ ਵੀਲਰ ਟਰੈਕਟਰ ਵੀ ਦਿਖਾ ਦਿੰਦਾ ਵੀ ਥ੍ਰੀ ਵੀਲਰ ਟਰੈਕਟਰ ਕਿਹੜਾ ਹੈ। ਸੋ ਦੂਜੀ ਕਲਾਸੀਫਿਕੇਸ਼ਨ ਹੈ ਅਕੋਰਡਿੰਗ ਟੂ ਟਾਈਪ ਆਫ ਡਰਾਈਵ, ਵੀ ਆਪਾਂ ਟਰੈਕਟਰ ਨੂੰ ਡਰਾਈਵ ਕਿੱਦਾਂ ਦਿੰਦੇ ਪਏ ਹਾਂ। ਉਹਦੇ ਅਕੋਰਡਿੰਗ ਟਰੈਕਟਰ ਜਿਹੜਾ ਉਹ ਦੋ ਤਰ੍ਹਾਂ ਦਾ, ਟਰੈਕ ਟਾਈਪ ਅਤੇ ਵੀਲ ਟਾਈਪ। ਟਰੈਕ ਟਾਈਪ ਜਿਹੜਾ ਉਹ ਫਰਦਰ ਦੋ ਤਰ੍ਹਾਂ ਦਾ, ਅਤੇ ਵੀਲ ਟਾਈਪ ਜਿਹੜਾ ਉਹ ਫਰਦਰ ਤਿੰਨ ਤਰ੍ਹਾਂ ਦਾ। ਸਭ ਤੋਂ ਪਹਿਲੇ ਆਪਾਂ ਗੱਲ ਕਰਦੇ ਹਾਂ ਟਰੈਕ ਟਾਈਪ ਦੇ ਵਿੱਚ ਫੁੱਲ ਟਰੈਕ ਦੀ। ਇਹ ਦੇਖੋ ਜੀ, ਇਹ ਵੀ ਜੀ ਟਰੈਕ ਟਾਈਪ ਟਰੈਕਟਰ, ਅਤੇ ਇਹ ਜੀ ਫੁੱਲ ਟਰੈਕ। ਫੁੱਲ ਟਰੈਕ ਦਾ ਮਤਲਬ ਕੀ ਹੈ, ਅੱਗੇ ਤੋਂ ਲੈ ਕੇ ਪਿੱਛੇ ਤੱਕ ਪੂਰਾ ਜਿਹੜਾ ਉਹ ਟਰੈਕ ਬਣਿਆ ਹੋਇਆ ਹੈ। ਇਹ ਦੇਖੋ ਤੁਸੀਂ ਦੇਖ ਸਕਦੇ ਹੋ ਵੀ ਫਰੰਟ ਤੋਂ ਲੈ ਕੇ ਬੈਕ ਤੱਕ ਪੂਰਾ ਇੱਕ ਰਬੜ ਦਾ ਟਰੈਕ ਬਣਿਆ, ਉਹਨੂੰ ਅਸੀਂ ਕਹਿੰਦੇ ਹਾਂ ਫੁੱਲ ਟਰੈਕ ਟਰੈਕਟਰ। ਇਸ ਚੀਜ਼ ਨੂੰ ਅਸੀਂ ਕਹਿੰਦੇ ਹਾਂ ਫੁੱਲ ਟਰੈਕ ਟਰੈਕਟਰ। ਇੱਦਾਂ ਹੀ ਹਾਫ ਟਰੈਕ ਟਰੈਕਟਰ ਵੀ ਆਉਂਦੇ ਨੇ। ਜਿਹੜੇ ਫੁੱਲ ਟਰੈਕ ਟਰੈਕਟਰ ਨੇ ਜਾਂ ਹਾਫ ਟਰੈਕ ਟਰੈਕਟਰ ਨੇ, ਇਹਨਾਂ ਦੇ ਵਿੱਚ ਨਾ ਸਟੀਅਰਿੰਗ ਵੀਲ ਨਹੀਂ ਹੁੰਦਾ, ਇਹ ਬਿਨਾਂ ਸਟੀਅਰਿੰਗ ਵੀਲ ਤੋਂ ਹੁੰਦੇ ਨੇ। ਮਤਲਬ ਇਹਨਾਂ ਨੂੰ ਸਟੀਅਰ ਕਰਨ ਦੇ ਲਈ ਨਾ ਆਪਾਂ ਸਟੀਅਰਿੰਗ ਵੀਲ ਨਹੀਂ ਯੂਜ਼ ਕਰਦੇ, ਅਸੀਂ ਬ੍ਰੇਕਸ ਯੂਜ਼ ਕਰਦੇ ਹਾਂ। ਵੀ ਮਤਲਬ ਇੱਕ ਸਾਈਡ, ਦੋਨੋਂ ਸਾਈਡ ਦੀਆਂ ਅਲੱਗ ਅਲੱਗ ਬ੍ਰੇਕਸ ਹੁੰਦੀਆਂ, ਇੱਕ ਸਾਈਡ ਦੀ ਬ੍ਰੇਕ ਲਾਵਾਂਗੇ ਟਰੈਕਟਰ ਦੂਜੇ ਪਾਸੇ ਘੁੰਮ ਜਾਏਗਾ, ਦੂਜੇ ਸਾਈਡ ਦੀ ਬ੍ਰੇਕ ਲਾਵਾਂਗੇ ਤਾਂ ਟਰੈਕਟਰ ਫਿਰ ਦੂਜੇ ਪਾਸੇ ਘੁੰਮ ਜਾਏਗਾ। ਜਿਵੇਂ ਟੈਂਕ ਆਉਂਦੇ ਨੇ, ਟੈਂਕਾਂ ਦੇ ਵਿੱਚ ਵੀ ਬ੍ਰੇਕ ਉਹ ਆਪਣਾ ਸਟੀਅਰਿੰਗ ਸਿਸਟਮ ਨਹੀਂ ਹੁੰਦਾ, ਵੀ ਮਤਲਬ ਇਹ ਨਹੀਂ ਆਪਾਂ ਸਟੀਅਰਿੰਗ ਦੇ ਨਾਲ ਉਹਨੂੰ ਮੋੜ ਲਾਂਗੇ, ਉਹਦੇ 'ਚ ਹੁੰਦੀਆਂ ਬ੍ਰੇਕਾਂ, ਸਿਰਫ ਬ੍ਰੇਕਾਂ ਦੇ ਸਿਰ 'ਤੇ ਹੀ ਉਹ ਚੱਲਦਾ। ਇਹ ਜੀ ਟਰੈਕ ਟਾਈਪ ਟਰੈਕਟਰ, ਇਹਨੂੰ ਅਸੀਂ ਕਹਿੰਦੇ ਹਾਂ ਫੁੱਲ ਟਰੈਕ। ਤੁਹਾਨੂੰ ਦੁਬਾਰਾ ਦੱਸ ਦਿੰਦਾ, ਇਹਨਾਂ ਦੇ ਵਿੱਚ ਜਿਹੜੀਆਂ ਬ੍ਰੇਕਸ ਨੇ ਉਹ ਸਟੀਅਰਿੰਗ ਵੀਲ ਜਿਹੜੇ ਨੇ ਉਹ ਨਹੀਂ ਹੁੰਦੇ, ਸਿਰਫ ਬ੍ਰੇਕਸ ਦੇ ਸਿਰ 'ਤੇ ਇਹ ਕੰਮ ਕਰਦਾ ਜੀ ਫੁੱਲ ਟਰੈਕ ਟਾਈਪ ਟਰੈਕਟਰ। ਇਹ ਵੀ ਫੁੱਲ ਟਰੈਕ ਟਾਈਪ ਹੈ। ਇੱਦਾਂ ਹੀ ਫੁੱਲ ਟਰੈਕ ਟਾਈਪ ਟਰੈਕਟਰ ਜਿਹੜੇ ਨੇ ਖੇਤੀਬਾੜੀ 'ਚ ਵੀ ਆਪਾਂ ਯੂਜ਼ ਕਰਦੇ ਹਾਂ, ਉਹ ਅਲੱਗ ਅਲੱਗ ਐਪਲੀਕੇਸ਼ਨਸ ਨੇ ਕਿੱਥੇ ਕਿੱਦਾਂ ਦੀ ਜ਼ਰੂਰਤ ਹੈ ਉੱਥੇ ਆਪਾਂ ਯੂਜ਼ ਕਰਦੇ ਹਾਂ। ਇਸ ਤੋਂ ਬਾਅਦ ਆ ਗਿਆ ਜੀ, ਇਹ ਵੀ ਫੁੱਲ ਟਰੈਕ ਹੈ ਜੀ, ਕਿਉਂਕਿ ਪਿੱਛੇ ਤੋਂ ਲੈ ਕੇ ਅੱਗੇ ਤੱਕ ਪੂਰੇ ਦਾ ਪੂਰਾ ਟਰੈਕ ਹੈ, ਇਸ ਕਰਕੇ ਹੈ ਫੁੱਲ ਟਰੈਕ ਟਰੈਕਟਰ ਹੈ। ਇਹ ਆ ਗਿਆ ਹਾਫ ਟਰੈਕ ਟਰੈਕਟਰ। ਹਾਫ ਟਰੈਕ ਟਰੈਕਟਰ ਦਾ ਮਤਲਬ ਕੀ ਹੋ ਗਿਆ, ਅੱਗੇ ਵੀਲ ਅਤੇ ਪਿੱਛੇ ਕੀ ਹੈ ਟਰੈਕ ਹੈ। ਇਹ ਦੇਖੋ, ਟਰੈਕ ਜਿਹੜਾ ਉਹ ਪੂਰੇ ਟਰੈਕਟਰ ਨੂੰ ਕਵਰ ਨਹੀਂ ਕਰਦਾ ਪਿਆ, ਉਹ ਅੱਧੇ ਟਰੈਕਟਰ ਨੂੰ ਕਵਰ ਕਰਦਾ ਪਿਆ, ਇਸ ਕਰਕੇ ਅਸੀਂ ਉਹਨੂੰ ਕਹਿ ਦਿੱਤਾ ਜੀ ਹਾਫ ਟਰੈਕ ਟਰੈਕਟਰ। ਇਹ ਵੀ ਹਾਫ ਟਰੈਕ ਹੈ, ਇਹ ਵੀ ਹਾਫ ਟਰੈਕ ਹੈ, ਦੋਨੋਂ ਜਿਹੜੇ ਟਰੈਕਟਰ ਨੇ ਉਹ ਹਾਫ ਟਰੈਕ ਟਰੈਕਟਰ ਨੇ। ਇਹਨਾਂ ਦੇ ਵਿੱਚ ਕੀ ਹੁੰਦਾ, ਫਰੰਟ ਦੇ ਉੱਤੇ ਜਿਹੜੇ ਨੇ ਉਹ ਵੀਲ ਨੇ, ਪਿੱਛੇ ਕੀ ਹੈ, ਪਿੱਛੇ ਟਰੈਕ ਹੈ ਛੋਟਾ ਜਿਹਾ। ਫਰੰਟ ਦੇ ਵੀਲ ਹੋਣ ਦੇ ਨਾਲ ਕੀ ਹੋ ਗਿਆ, ਇਹਦੇ 'ਚ ਆਪਾਂ ਉਹ ਲਾ ਸਕਦੇ ਹਾਂ ਆਪਣਾ ਸਟੀਅਰਿੰਗ ਸਿਸਟਮ ਲਾ ਸਕਦੇ ਹਾਂ। ਜਿਵੇਂ ਫੁੱਲ ਟਰੈਕ ਦੇ ਵਿੱਚ ਆਉਂਦਾ ਨਹੀਂ ਸੀਗਾ ਨਾ, ਸਟੀਅਰਿੰਗ ਸਿਸਟਮ ਨਹੀਂ ਆਉਂਦਾ ਪਿਆ ਸੀਗਾ, ਬਟ ਇਹਦੇ ਨਾਲ ਕੀ ਹੋ ਗਿਆ, ਹਾਫ ਟਰੈਕ ਦੇ ਨਾਲ ਆਪਾਂ ਸਟੀਅਰਿੰਗ ਸਿਸਟਮ ਲਗਾ ਲਿਆ। ਸਟੀਅਰਿੰਗ ਸਿਸਟਮ ਲਗਾਉਣ ਦੇ ਨਾਲ ਆਪਾਂ ਜਿੱਧਰ ਮਰਜ਼ੀ ਇਹਨੂੰ ਮੂਵ ਕਰ ਸਕਦੇ ਹਾਂ। ਜਿਹੜੇ ਟਰੈਕ ਟਾਈਪ ਟਰੈਕਟਰ ਨੇ ਇਹਨਾਂ ਨੂੰ ਅਸੀਂ ਜ਼ਿਆਦਾ ਯੂਜ਼ ਕਰਦੇ ਹਾਂ ਡੈਮ ਵਗੈਰਾ ਦੇ ਵਿੱਚ, ਜਾਂ ਫਿਰ ਅਰਥ ਮੂਵਿੰਗ ਦੇ ਵਿੱਚ। ਅਰਥ ਮੂਵਿੰਗ ਮਤਲਬ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਆਪਾਂ ਕਿਸੇ ਚੀਜ਼ ਨੂੰ ਲੈ ਕੇ ਜਾਣਾ, ਕੋਈ ਮਲਬਾ ਹੈ ਬੜਾ ਜ਼ਿਆਦਾ ਉਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ, ਜਾਂ ਕੋਈ ਹੋਰ ਬੈਰਨ ਲੈਂਡ ਹੈ ਜਿੱਥੇ ਖੇਤੀਬਾੜੀ ਨਹੀਂ ਹੁੰਦੀ ਵੀ ਉਹਨੂੰ ਵਾਹਣਾ ਚੰਗੀ ਤਰ੍ਹਾਂ, ਉੱਥੇ ਆਪਾਂ ਇਹ ਟਰੈਕ ਟਾਈਪ ਟਰੈਕਟਰ ਯੂਜ਼ ਕਰਦੇ ਹਾਂ। ਸੋ ਤੁਹਾਨੂੰ ਕਲੀਅਰ ਹੋਣਾ ਚਾਹੀਦਾ ਵੀ ਫੁੱਲ ਟਰੈਕ ਕਿਹੜਾ ਅਤੇ ਹਾਫ ਟਰੈਕ ਕਿਹੜਾ। ਫੁੱਲ ਟਰੈਕ ਦੇ ਵਿੱਚ ਸਟੀਅਰਿੰਗ ਸਿਸਟਮ ਨਹੀਂ ਹੁੰਦਾ, ਹਾਫ ਟਰੈਕ ਦੇ ਵਿੱਚ ਸਟੀਅਰਿੰਗ ਸਿਸਟਮ ਹੁੰਦਾ ਜੀ। ਸੋ ਇਸ ਤੋਂ ਬਾਅਦ ਆ ਗਿਆ ਜੀ ਵੀਲ ਟਾਈਪ ਟਰੈਕਟਰ। ਅਸੀਂ ਗੱਲ ਕੀਤੀ ਸੀਗੀ ਵੀ ਜਿਹੜੇ ਵੀਲ ਟਾਈਪ ਟਰੈਕਟਰ ਨੇ ਉਹ ਤਿੰਨ ਤਰ੍ਹਾਂ ਦੇ ਨੇ, ਕਿਹੜੇ ਕਿਹੜੇ, ਟੂ ਵੀਲਰ, ਇਹ ਟੂ ਵੀਲਰ, ਥ੍ਰੀ ਵੀਲਰ ਅਤੇ ਫੋਰ ਵੀਲਰ। ਫੋਰ ਵੀਲਰ ਟਰੈਕਟਰ ਤੁਸੀਂ ਸਾਰਿਆਂ ਨੇ ਦੇਖੇ ਹੋਣਗੇ, ਟੂ ਵੀਲਰ ਤੁਹਾਨੂੰ ਦਿਖਾਤਾ, ਹੁਣ ਤੁਹਾਨੂੰ ਦਿਖਾਉਣਾ ਜੀ ਥ੍ਰੀ ਵੀਲਰ ਟਰੈਕਟਰ ਅਤੇ ਫੋਰ ਵੀਲਰ ਟਰੈਕਟਰ ਕਿੱਦਾਂ ਦੇ ਨੇ। ਇਹ ਤਾਂ ਹੋ ਗਏ ਟਰੈਕ ਟਾਈਪ, ਹਾਫ ਟਰੈਕ। ਇਹ ਆ ਗਿਆ ਜੀ ਟੂ ਵੀਲਰ ਟਰੈਕਟਰ। ਜਿਹੜਾ ਟੂ ਵੀਲਰ ਟਰੈਕਟਰ ਹੈ, ਇਹ ਸਿਰਫ ਅਤੇ ਸਿਰਫ ਤੁਹਾਨੂੰ ਅੱਗੇ ਵੀ ਮੈਂ ਦੱਸ ਚੁੱਕਿਆ, ਛੋਟੇ ਮੋਟੇ ਜਿਹੜੇ ਖੇਤ ਨੇ, ਛੋਟੇ ਛੋਟੇ ਖੇਤ ਨੇ, ਹਿੱਲੀ ਏਰੀਆ ਹੈ, ਪਹਾੜੀ ਇਲਾਕਾ ਹੈ, ਉੱਥੇ ਆਪਾਂ ਯੂਜ਼ ਕਰਦੇ ਹਾਂ, ਜਾਂ ਫਿਰ ਆਪਾਂ ਗਾਰਡਨਿੰਗ ਵਗੈਰਾ ਦੀ ਇਹਨੂੰ ਯੂਜ਼ ਕਰਦੇ ਹਾਂ। ਟੂ ਵੀਲਰ ਟਰੈਕਟਰ ਤੋਂ ਬਾਅਦ ਆ ਗਿਆ ਥ੍ਰੀ ਵੀਲਰ ਟਰੈਕਟਰ। ਇਹ ਤੁਸੀਂ ਨਹੀਂ ਦੇਖਿਆ ਹੋਏਗਾ, ਥ੍ਰੀ ਵੀਲਰ ਟਰੈਕਟਰ ਜਿਹੜੇ ਨੇ ਅੱਜ ਤੋਂ ਅਪਰੋਕਸੀਮੇਟਲੀ ਜੇ ਆਪਾਂ 25-30 ਸਾਲ ਪਹਿਲਾਂ ਦੀ ਗੱਲ ਕਰੀਏ, ਉਸ ਟਾਈਮ 'ਤੇ ਚੱਲੇ ਸੀਗੇ, ਆਪਣੇ ਇੱਥੇ ਘੱਟ ਸੀਗੇ, ਬਾਹਰਲੇ ਦੇਸ਼ਾਂ 'ਚ ਜ਼ਿਆਦਾ ਚੱਲੇ ਸੀਗੇ, ਉਦੋਂ ਜ਼ਿਆਦਾ ਟਰੈਂਡ ਦੇ ਵਿੱਚ ਆਏ ਸੀਗੇ, ਬਟ ਇਹਨਾਂ ਨੂੰ ਇਹਨਾਂ ਨੇ ਸਹੀ ਰਿਸਪੋਂਸ ਨਹੀਂ ਦਿੱਤਾ, ਇਸ ਕਰਕੇ ਉਹਨਾਂ ਨੇ ਕੀ ਕੀਤਾ, ਆਪਣੇ ਥ੍ਰੀ ਵੀਲਰ ਟਰੈਕਟਰ ਦੀ ਜਗ੍ਹਾ ਫੋਰ ਵੀਲਰ ਟਰੈਕਟਰ ਆ ਗਏ। ਥ੍ਰੀ ਵੀਲਰ ਟਰੈਕਟਰ ਦਾ ਫਾਇਦਾ ਕੀ ਸੀਗਾ,
ਵੀ ਅੱਗੇ ਇੱਕ ਵੀਲ ਹੋਣ ਕਰਕੇ ਇਹਨੂੰ ਆਪਾਂ ਜਿੱਦਾਂ ਮਰਜ਼ੀ ਮੋੜ ਸਕਦੇ ਸੀਗੇ, ਜਿੱਦਾਂ ਕਿ ਆਟੋ ਹੁੰਦਾ, ਆਟੋ ਨੂੰ ਆਪਾਂ ਬੜੀ ਈਜ਼ੀਲੀ ਜਿੱਥੋਂ ਮਰਜ਼ੀ ਜਿੱਦਾਂ ਮਰਜ਼ੀ ਟਰਨ ਦੇ ਕੇ ਮੋੜ ਲਈਏ, ਉੱਦਾਂ ਹੀ ਥ੍ਰੀ ਵੀਲਰ ਟਰੈਕਟਰ ਦੇ ਵਿੱਚ ਵੀ ਇਹੀ ਚੀਜ਼ ਸੀਗੀ ਵੀ ਥ੍ਰੀ ਵੀਲਰ ਟਰੈਕਟਰ ਨੂੰ ਈਜ਼ੀਲੀ ਮੋੜਿਆ ਜਾ ਸਕਦਾ ਸੀਗਾ, ਬਟ ਇਹ ਇੰਨੇ ਕਾਮਯਾਬ ਨਹੀਂ ਹੋਏ, ਇਸ ਕਰਕੇ ਆਪਾਂ ਕੀ ਕੀਤਾ ਫਿਰ ਫੋਰ ਵੀਲਰ ਟਰੈਕਟਰ ਬਣਾਏ। ਫੋਰ ਵੀਲਰ ਟਰੈਕਟਰ ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋ ਜਿਹੜੇ ਆਪਾਂ ਖੇਤੀਬਾੜੀ 'ਚ ਯੂਜ਼ ਕਰਦੇ ਪਏ ਹਾਂ, ਉਹ ਨੇ ਜੀ ਤੁਹਾਡੇ ਫੋਰ ਵੀਲਰ ਟਰੈਕਟਰ। ਸੋ ਥ੍ਰੀ ਵੀਲਰ ਟਰੈਕਟਰ ਵੀ ਤੁਹਾਨੂੰ ਕਲੀਅਰ ਹੋ ਗਿਆ, ਟੂ ਵੀਲਰ ਵੀ ਤੁਸੀਂ ਦੇਖ ਲਏ, ਅਤੇ ਹੁਣ ਤੁਸੀਂ ਇਹ ਫੋਰ ਵੀਲਰ ਵੀ ਟਰੈਕਟਰ ਦੇਖ ਲਿਆ। ਹੁਣ ਅੱਗੋਂ ਜਿਹੜੀ ਤੀਜੀ ਕੈਟੇਗਰੀ ਆਉਂਦੀ ਹੈ ਉਹ ਹੈ ਜੀ ਦੀ ਪਰਪਜ਼ ਫੋਰ ਵਟ ਇਟ ਇਜ਼ ਯੂਜ਼ਡ, ਕਿਸ ਪਰਪਜ਼ ਦੇ ਲਈ ਆਪਾਂ ਟਰੈਕਟਰ ਨੂੰ ਯੂਜ਼ ਕਰਦੇ ਪਏ ਹਾਂ, ਅਸੀਂ ਉਹਨੂੰ ਉਹੀ ਨਾਮ ਦੇ ਦਿੱਤਾ, ਜਿਹੜੇ ਪਰਪਜ਼ ਦੇ ਲਈ ਆਪਾਂ ਉਹਨੂੰ ਯੂਜ਼ ਕੀਤਾ ਉਹਨੂੰ ਉਹੀ ਨਾਮ ਦਾ ਅਸੀਂ ਦੇ ਦਿੱਤਾ। ਜਿਵੇਂ ਕਿ ਪਹਿਲੇ ਨੰਬਰ 'ਤੇ ਆਉਂਦਾ ਜੀ ਯੂਟੀਲਿਟੀ ਟਰੈਕਟਰ, ਇਹਦੇ ਅਕੋਰਡਿੰਗ ਟਰੈਕਟਰ ਜਿਹੜੇ ਨੇ ਉਹ ਅੱਠ ਤਰ੍ਹਾਂ ਦੇ ਨੇ, ਅੱਠ ਅਲੱਗ ਅਲੱਗ ਤਰ੍ਹਾਂ ਦੇ ਨੇ, ਯੂਟੀਲਿਟੀ, ਰੋ ਕਰੋਪ, ਓਰਚਰਡ, ਇੰਡਸਟਰੀਅਲ, ਗਾਰਡਨ, ਰੋਟਰੀ ਟਿਲਰ, ਇੰਪਲੀਮੈਂਟ ਕਰੀਅਰ ਅਤੇ ਅਰਥ ਮੂਵਿੰਗ। ਉਹ ਆਪਾਂ ਇੱਕ ਇੱਕ ਕਰਕੇ ਸਟੱਡੀ ਕਰਦੇ ਹਾਂ। ਪਹਿਲੇ ਨੰਬਰ 'ਤੇ ਆ ਗਿਆ ਯੂਟੀਲਿਟੀ ਟਰੈਕਟਰ। ਯੂਟੀਲਿਟੀ ਟਰੈਕਟਰ ਕੀ ਹੁੰਦਾ? ਵੀ ਮਤਲਬ ਜਿਹਨੂੰ ਅਸੀਂ ਜਿੱਥੇ ਮਰਜ਼ੀ ਯੂਜ਼ ਕਰ ਸਕੀਏ, ਜਿਹੜਾ ਮਲਟੀਪਰਪਸ ਹੋਵੇ। ਮਲਟੀਪਰਪਸ ਕਹਿਣ ਦਾ ਮਤਲਬ ਉਹਦੇ ਨਾਲ ਆਪਾਂ ਪਿੱਛੇ ਟਰਾਲੀ ਲਾ ਕੇ ਜੋ ਮਰਜ਼ੀ ਕਾ ਆਪਣਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸਮਾਨ ਢੋਲੀਏ, ਜਾਂ ਇਸ ਤੋਂ ਇਲਾਵਾ ਅਸੀਂ ਕੀ ਕਰੀਏ ਮਗਰ ਕੋਈ ਮਸ਼ੀਨ ਅਟੈਚ ਕਰ ਦਈਏ, ਉਹਦੇ ਤੋਂ ਪੀ ਟੀ ਓ ਸ਼ਾਫਟ ਨਾਲ ਕੋਈ ਪੰਪ ਚਲਾ ਲਈਏ। ਜਿਹੜਾ ਮਤਲਬ ਮੰਨ ਲਓ ਇੱਕ ਫਾਰਮਰ ਹੈ, ਉਹ ਅਲੱਗ ਅਲੱਗ ਟਰੈਕਟਰ ਅਫੋਰਡ ਨਹੀਂ ਕਰ ਸਕਦਾ, ਵੀ ਹਰ ਕੰਮ ਲਈ ਅਲੱਗ ਟਰੈਕਟਰ ਦੀ ਲੋੜ ਪੈਂਦੀ ਹੈ, ਉਹ ਕੀ ਕਰਦਾ ਫਿਰ ਯੂਟੀਲਿਟੀ ਟਰੈਕਟਰ ਖਰੀਦਦਾ। ਜਿਹੜੇ ਆਪਾਂ ਆਮ ਟਰੈਕਟਰ ਦੇਖਦੇ ਹਾਂ ਉਹ ਯੂਟੀਲਿਟੀ ਟਰੈਕਟਰ ਨੇ, ਵੀ ਮਤਲਬ ਇਹਨੂੰ ਜਿੱਥੇ ਮਰਜ਼ੀ ਯੂਜ਼ ਕਰੀ ਜਾਓ, ਇਹਨੇ ਆਪਣਾ ਕੰਮ ਕਰਦੇ ਜਾਣਾ, ਇਹਨੂੰ ਮਤਲਬ ਅਲੱਗ ਅਲੱਗ ਜੋਬਸ ਆਪਾਂ ਇਹਦੇ ਕੋਲ ਕਰਾ ਸਕਦੇ ਹਾਂ, ਉਹਨੂੰ ਅਸੀਂ ਕਹਿੰਦੇ ਹਾਂ ਯੂਟੀਲਿਟੀ ਟਰੈਕਟਰ। ਯੂਟੀਲਿਟੀ ਟਰੈਕਟਰ ਤੋਂ ਬਾਅਦ ਦੂਜੇ ਨੰਬਰ 'ਤੇ ਜਿਹੜਾ ਟਰੈਕਟਰ ਆਉਂਦਾ ਜੀ ਉਹ ਹੈ ਜੀ ਰੋ ਕਰੋਪ ਟਰੈਕਟਰ। ਰੋ ਕਰੋਪ ਟਰੈਕਟਰ, ਇਹ ਜਿਹੜੀ ਇਮੇਜ ਹੈ, ਇਮੇਜ ਇਹਦੀ ਰੋ ਕਰੋਪ ਦੀ ਪ੍ਰੋਪਰ ਮਿਲੀ ਨਹੀਂ ਸੀਗੀ। ਰੋ ਕਰੋਪ ਟਰੈਕਟਰ ਕੀ ਚੀਜ਼ ਹੈ? ਜਿੱਦਾਂ ਆਪਾਂ ਕੰਬਾਈਨ ਹੈ ਨਾ, ਕੰਬਾਈਨ, ਕੰਬਾਈਨ ਵੀ ਆਪਾਂ ਨੂੰ ਇੱਕ ਤਰ੍ਹਾਂ ਦੀ ਰੋ ਕਰੋਪ ਟਰੈਕਟਰ ਹੈ। ਮਤਲਬ ਫਸਲਾਂ ਨੂੰ ਲਾਉਣ ਦੇ ਲਈ ਜਾਂ ਫਸਲਾਂ ਨੂੰ ਵੱਢਣ ਦੇ ਲਈ ਆਪਾਂ ਜਿਹੜੀ ਟਰੈਕਟਰ ਯੂਜ਼ ਕਰਦੇ ਪਏ ਹਾਂ ਉਹਨੂੰ ਅਸੀਂ ਰੋ ਕਰੋਪ ਟਰੈਕਟਰ ਕਹਿੰਦੇ ਹਾਂ। ਮਤਲਬ ਮੰਨ ਲਓ ਆਪਾਂ ਪਲੋਇੰਗ ਕਰਨੀ ਹੈ, ਮਤਲਬ ਹੱਲ ਵਾਹੁਣਾ ਜਾਂ ਬੀਜ ਵਾਹੁਣਾ ਖੇਤਾਂ ਦੇ ਵਿੱਚ, ਜਾਂ ਇਸ ਤੋਂ ਇਲਾਵਾ ਆਪਾਂ ਹੋਰ ਕੰਮ ਕਰਨੇ ਨੇ ਖੇਤੀਬਾੜੀ ਦੇ, ਜਿਹੜੇ ਰੋ ਕਰੋਪ ਟਰੈਕਟਰ ਨੇ ਉਹ ਆਪਾਂ ਯੂਜ਼ ਕਰਦੇ ਹਾਂ। ਤੁਹਾਨੂੰ ਮੈਂ ਅੱਗੇ ਵੀ ਦੱਸਿਆ ਜਿਹੜਾ ਯੂਟੀਲਿਟੀ ਟਰੈਕਟਰ ਹੈ ਉਹ ਹਰ ਜਗ੍ਹਾ ਯੂਜ਼ ਹੁੰਦਾ ਪਿਆ, ਬਟ ਮੰਨ ਲਓ ਕੋਈ ਸਪੈਸ਼ਲ ਕਿਸਾਨ ਹੈ ਉਹ ਕਹਿੰਦਾ ਮੈਂ ਜੀ ਆਪਣੇ ਲਈ ਜਿਹੜਾ ਰੋ ਕਰੋਪ ਟਰੈਕਟਰ ਹੈ ਉਹ ਅਲੱਗ ਤੋਂ ਖਰੀਦਣਾ, ਠੀਕ ਹੈ, ਅਤੇ ਉਹਦੇ ਵਿੱਚ ਰੋ ਕਰੋਪ ਟਰੈਕਟਰ ਕੁਛ ਇਸ ਤਰ੍ਹਾਂ ਦਾ, ਤੁਸੀਂ ਨਾਮ ਵੀ ਪੜ੍ਹ ਸਕਦੇ ਹੋ, ਉਹ ਲੀਵਰ ਕੰਪਨੀ ਹੈ ਅਤੇ ਨੀਚੇ ਲਿਖਿਆ ਉਹਨਾਂ ਨੇ ਰੋ ਕਰੋਪ ਟਰੈਕਟਰ। ਵੀ ਮਤਲਬ ਉਹ ਟਰੈਕਟਰ ਜਿਹੜਾ ਆਪਾਂ ਖੇਤੀਬਾੜੀ ਦੇ ਵਿੱਚ ਸਿਰਫ ਅਤੇ ਸਿਰਫ ਫਸਲਾਂ ਨੂੰ ਲਾਉਣ ਦੇ ਲਈ ਯੂਜ਼ ਕਰਦੇ ਹਾਂ ਉਹ ਹੈ ਰੋ ਕਰੋਪ ਟਰੈਕਟਰ। ਇਹਦੇ ਵਿੱਚ ਆਪਾਂ ਖੇਤੀ ਆਪਣਾ ਹੱਲ ਵੀ ਵਾਹ ਸਕਦੇ ਹਾਂ, ਹੈਰੋਇੰਗ ਵੀ ਕਰ ਸਕਦੇ ਹਾਂ, ਲੈਵਲਿੰਗ ਵੀ ਕਰ ਸਕਦੇ ਹਾਂ। ਉਹ ਅਸੀਂ ਜਿੱਦਾਂ ਜਿੱਦਾਂ ਅੱਗੇ ਪੜ੍ਹਦੇ ਜਾਵਾਂਗੇ ਨਾ ਤੁਹਾਨੂੰ ਸਮਝ ਲੱਗਦੀ ਜਾਊਗੀ ਵੀ ਪਲੋਇੰਗ ਕੀ ਚੀਜ਼ ਹੈ, ਹੈਰੋਇੰਗ ਕੀ ਚੀਜ਼ ਹੈ, ਲੈਵਲਿੰਗ ਕੀ ਚੀਜ਼ ਹੈ, ਪੁਲਿੰਗ ਸੀਡ ਡ੍ਰਿਲ ਕੀ ਚੀਜ਼ ਹੈ, ਉਹ ਆਪਾਂ ਅੱਗੇ ਅੱਗੇ ਸਟੈਪ ਬਾਏ ਸਟੈਪ ਪੜ੍ਹਦੇ ਜਾਵਾਂਗੇ। ਫਿਲਹਾਲ ਆਪਾਂ ਪੜ੍ਹਿਆ ਦੋ ਟਰੈਕਟਰ ਪੜ੍ਹੇ, ਇੱਕ ਯੂਟੀਲਿਟੀ ਜਿਹਨੂੰ ਅਸੀਂ ਜਿੱਥੇ ਮਰਜ਼ੀ ਯੂਜ਼ ਕਰ ਸਕਦੇ ਹਾਂ, ਦੂਜਾ ਪੜ੍ਹਿਆ ਰੋ ਕਰੋਪ ਜਿਹੜਾ ਸਿਰਫ ਅਤੇ ਸਿਰਫ ਫਸਲ ਦੇ ਲਾਉਣ ਦੇ ਲਈ ਯੂਜ਼ ਹੁੰਦਾ ਹੈ। ਤੀਜਾ ਆਉਂਦਾ ਜੀ ਓਰਚਰਡ ਟਾਈਪ, ਓਰਚਰਡ ਟਰੈਕਟਰ। ਓਰਚਰਡ ਟਰੈਕਟਰ ਕੀ ਹੈ? ਇਹ ਵੀ ਤੁਸੀਂ ਸ਼ਾਇਦ ਨਾ ਦੇਖਿਆ ਹੋਏ। ਓਰਚਰਡ ਦਾ ਮਤਲਬ ਹੁੰਦਾ ਬਾਗਬਾਨ, ਬਾਗਬਾਨ ਮਤਲਬ ਜਿੱਥੇ ਫੁੱਲ ਵਗੈਰਾ ਉੱਗਦੇ ਨੇ, ਠੀਕ ਹੈ, ਜਾਂ ਜਿੱਥੇ ਬੂਟੇ ਵਗੈਰਾ ਆਪਾਂ ਉਗਾਉਂਦੇ ਹਾਂ, ਫਰੂਟ ਦੇ ਗਾਰਡਨ ਜਿਹਨੂੰ ਕਹਿ ਲਈਏ ਆਪਾਂ, ਠੀਕ ਹੈ, ਉੱਥੇ ਆਪਾਂ ਯੂਜ਼ ਕਰਦੇ ਹਾਂ ਓਰਚਰਡ ਟਾਈਪ ਟਰੈਕਟਰ। ਇਹ ਵੀ ਇੱਕ ਤਰ੍ਹਾਂ ਦਾ ਨਾ ਸਪੈਸ਼ਲ ਟਾਈਪ ਟਰੈਕਟਰ ਹੈ ਜਿਹੜਾ ਸਿਰਫ ਓਰਚਰਡ ਦੇ ਵਿੱਚ ਯੂਜ਼ ਕਰਦੇ ਹਾਂ, ਓਰਚਰਡ ਮਤਲਬ ਬਾਗਬਾਨ ਦੇ ਵਿੱਚ ਯੂਜ਼ ਕਰਦੇ ਹਾਂ, ਬਾਗਾਂ ਦੇ ਵਿੱਚ ਯੂਜ਼ ਕਰਦੇ ਹਾਂ। ਇਹਦੀ ਜਿਹੜੀ ਹਾਈਟ ਹੁੰਦੀ ਨਾ ਬੜੀ ਘੱਟ ਹੁੰਦੀ ਹੈ, ਮਤਲਬ ਇਹਦੇ 'ਤੇ ਮਤਲਬ ਬੈਠ ਕੇ ਨਾ ਆਪਾਂ ਮੰਨ ਲਓ ਕੋਈ ਫੁੱਲ ਤੋੜਨਾ ਚਾਹੁੰਦੇ ਹਾਂ ਬੂਟਿਆਂ ਤੋਂ, ਜਾਂ ਕੋਈ ਫਰੂਟ ਤੋੜਨਾ ਚਾਹੁੰਦੇ ਹਾਂ, ਉਹ ਅਸੀਂ ਇਹਦੇ 'ਤੇ ਬੈਠੇ ਬੈਠੇ ਈਜ਼ਲੀ ਤੋੜ ਸਕਦੇ ਹਾਂ, ਤਾਂ ਜੋ ਸਾਨੂੰ ਉੱਠ ਕੇ ਬਾਹਰ ਨਾ ਜਾਣਾ ਪਵੇ। ਛੋਟੇ ਛੋਟੇ ਜਿਹੜੇ ਬਾਗਬਾਨ ਦਾ ਮਤਲਬ ਵੀ ਇਹੀ ਹੁੰਦਾ ਵੀ ਜਿੱਥੇ ਫੁੱਲ ਵਗੈਰਾ ਉੱਗਦੇ ਨੇ, ਜਾਂ ਆਪਾਂ ਜਿੱਥੇ ਫੁੱਲਾਂ ਵਗੈਰਾ ਦੀ ਖੇਤੀ ਕਰਦੇ ਹਾਂ, ਠੀਕ ਹੈ, ਉੱਥੇ ਆਪਾਂ ਓਰਚਰਡ ਟਰੈਕਟਰ ਯੂਜ਼ ਕਰਦੇ ਹਾਂ। ਤੁਸੀਂ ਇੱਕ ਚੀਜ਼ ਦੇਖਦੇ ਪਿਓ, ਇਹਦੇ 'ਚ ਨਾ ਜਿਹੜੇ ਟਾਇਰ ਨੇ ਉਹਨਾਂ ਨੂੰ ਕਵਰ ਕੀਤਾ ਗਿਆ, ਕੋਈ ਇੱਦਾਂ ਦਾ ਚੀਜ਼ ਨਹੀਂ ਜਿਹੜੀ ਇਹਦੇ 'ਚੋਂ ਬਾਹਰ ਨਿਕਲੀ ਹੋਵੇ, ਮਤਲਬ ਅੜਨ ਵਾਲੀ ਇਹ ਚੀਜ਼ ਕੋਈ ਨਹੀਂ ਹੈਗੀ। ਅੜਨ ਵਾਲੀ ਚੀਜ਼ ਕਿਉਂ ਨਹੀਂ ਇਹਦੇ 'ਚ ਹੈਗੀ? ਕਿਉਂਕਿ ਇਹਨੇ ਨਿਕਲਣਾ ਬੂਟਿਆਂ ਦੇ ਵਿੱਚੋਂ, ਇਹਨੇ ਨਿਕਲਣਾ ਪੱਤਿਆਂ ਦੇ ਵਿੱਚੋਂ, ਇਹਨੇ ਨਿਕਲਣਾ ਫਰੂਟਸ ਦੇ ਵਿੱਚੋਂ। ਉਹ ਜਿਹੜੇ ਬੂਟੇ ਨੇ, ਜਿਹੜੇ ਫਰੂਟਸ ਨੇ, ਜਿਹੜੇ ਪੱਤੇ ਲੱਗੇ ਨੇ ਜਾਂ ਜਿਹੜੇ ਫੁੱਲ ਲੱਗੇ ਨੇ, ਉਹ ਇਹਦੇ ਵਿੱਚ ਅੜ ਕੇ ਟੁੱਟ ਨਾ ਜਾਣ, ਇਸ ਕਰਕੇ ਇਹਨਾਂ ਨੇ ਕੀ ਕੀਤਾ, ਉਤੋਂ ਇਹਨੂੰ ਪਲੇਨ ਸ਼ੇਪ ਦਾ ਬਣਾ ਦਿੱਤਾ ਓਰਚਰਡ ਟਰੈਕਟਰ ਨੂੰ। ਓਰਚਰਡ ਟਰੈਕਟਰ ਪਲੇਨ ਸ਼ੇਪ ਦਾ ਬਣਾਉਣ ਦਾ ਮਤਲਬ ਇਹੀ ਸੀਗਾ ਵੀ ਇਹ ਕਿਤੇ ਐਵੇਂ ਖਰਾਬ ਬੂਟਿਆਂ ਨੂੰ ਖਰਾਬ ਨਾ ਕਰੇ, ਜਿਹੜੇ ਬੂਟੇ ਲੱਗੇ ਨੇ ਜਾਂ ਜਿਹੜੇ ਫਰੂਟ ਵਗੈਰਾ ਲੱਗੇ ਨੇ ਉਹਨਾਂ ਨੂੰ ਖਰਾਬ ਨਾ ਕਰੇ।
ਓਰਚਰ ਟਰੈਕਟਰ ਤੋਂ ਬਾਅਦ ਚੌਥੀ ਜਿਹੜੀ ਟਾਈਪ ਆਉਂਦੀ ਹੈ ਉਹ ਆਉਂਦੀ ਜੀ ਇੰਡਸਟਰੀਅਲ ਟਰੈਕਟਰ। ਉਹ ਟਰੈਕਟਰ ਜਿਹੜਾ ਆਪਾਂ ਇੰਡਸਟਰੀ 'ਚ ਯੂਜ਼ ਕਰਦੇ ਹਾਂ, ਜਿਹੜਾ ਅਸੀਂ ਫੈਕਟਰੀ 'ਚ ਯੂਜ਼ ਕਰਦੇ ਹਾਂ। ਫੈਕਟਰੀ ਦੇ ਬੜੇ ਕੰਮ ਇੱਦਾਂ ਦੇ ਨੇ ਜਿਹੜੇ ਅਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਵਾਸਤੇ ਕਰਦੇ ਹਾਂ। ਜਿੱਦਾਂ ਕਿ ਮੰਨ ਲਓ ਕੋਈ ਫੈਕਟਰੀ 'ਚ ਕੋਈ ਮਸ਼ੀਨ ਹੈ ਉਹਨੂੰ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ, ਕੋਈ ਰੈਡੀ ਮਾਲ ਪਿਆ ਉਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ, ਰੋ ਮਟੀਰੀਅਲ ਪਿਆ ਉਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ, ਉਹਦੇ ਵਾਸਤੇ ਫਿਰ ਆਉਂਦੇ ਇੰਡਸਟਰੀਅਲ ਟਰੈਕਟਰ। ਇਹ ਜਿਹੜੇ ਟਰੈਕਟਰ ਹੁੰਦੇ ਨਾ ਇਹ ਥੋੜ੍ਹੇ ਛੋਟੇ ਹੁੰਦੇ ਨੇ, ਕਿਉਂਕਿ ਇੰਡਸਟਰੀ ਦੇ ਵਿੱਚ ਆਪਾਂ ਵੱਡੇ ਟਰੈਕਟਰ ਯੂਜ਼ ਨਹੀਂ ਕਰ ਸਕਦੇ। ਇੰਡਸਟਰੀ ਦੇ ਵਿੱਚ ਅਲੱਗ ਅਲੱਗ ਸ਼ੋਪਸ ਨੇ, ਛੋਟੀਆਂ ਸ਼ੋਪਸ ਨੇ, ਵੱਡੀਆਂ ਸ਼ੋਪਸ ਨੇ। ਛੋਟੀਆਂ ਸ਼ੋਪਸ ਦੇ ਵਿੱਚ ਅੰਡਰ ਐਂਟਰ ਕਰਾਉਣਾ ਆਪਾਂ ਟਰੈਕਟਰ ਨੂੰ, ਇਸ ਕਰਕੇ ਆਪਾਂ ਜਿਹੜੇ ਟਰੈਕਟਰ ਯੂਜ਼ ਕਰਾਂਗੇ ਉਹ ਛੋਟੇ ਕਰਾਂਗੇ। 10-20 ਹੋਰਸ ਪਾਵਰ ਦੇ ਟਰੈਕਟਰ ਵੀ ਅੱਜ ਕੱਲ੍ਹ ਆਉਂਦੇ ਪਏ ਨੇ ਜਿਹੜੇ ਆਪਾਂ ਇੰਡਸਟਰੀ 'ਚ ਯੂਜ਼ ਕਰਦੇ ਪਏ ਹਾਂ। ਇੰਡਸਟਰੀਅਲ ਟਰੈਕਟਰ ਤੋਂ ਬਾਅਦ ਆ ਗਿਆ ਜੀ ਗਾਰਡਨ ਟਰੈਕਟਰ। ਉਹ ਟਰੈਕਟਰ ਜਿਹੜੇ ਸਿਰਫ ਗਾਰਡਨ ਦੇ ਵਿੱਚ ਯੂਜ਼ ਕੀਤੇ ਜਾਂਦੇ ਨੇ, ਗਾਰਡਨ ਮਤਲਬ ਬਾਗ, ਜਿਹੜੇ ਬਾਗ ਨੇ ਠੀਕ ਹੈ, ਉਹ ਇੰਨੇ ਛੋਟੇ ਹੁੰਦੇ ਨੇ ਵੀ ਇਹ 1 horsepower ਤੋਂ ਸਟਾਰਟ ਹੋ ਕੇ 10 horsepower ਤੱਕ ਆਉਂਦੇ ਨੇ ਬਸ। ਵੀ 10 horsepower ਨੂੰ ਅਸੀਂ ਮੈਕਸੀਮਮ ਮੰਗਦੇ ਹਾਂ ਗਾਰਡਨ ਟਰੈਕਟਰ ਦੇ ਲਈ। ਇਹਨਾਂ ਨੂੰ ਅਸੀਂ ਮੇਨਲੀ ਯੂਜ਼ ਕਰਦੇ ਹਾਂ ਵੀ ਮੰਨ ਲਓ ਆਪਾਂ ਕੋਈ ਘਾਹ ਕੱਟਣਾ ਕਿਤੋਂ, ਜਾਂ ਕੋਈ ਕੱਟਣਾ ਕਿਸੇ ਚੀਜ਼ ਨੂੰ ਬਣਾਉਣਾ, ਉਹਦੇ ਲਈ ਆਪਾਂ ਗਾਰਡਨ ਟਰੈਕਟਰ ਯੂਜ਼ ਕਰਦੇ ਹਾਂ। ਮਤਲਬ ਗਾਰਡਨ ਟਰੈਕਟਰ ਇੱਕ ਤਰ੍ਹਾਂ ਦਾ ਤੁਸੀਂ ਇਹੀ ਸਮਝ ਲਓ, ਆਮ ਟਰੈਕਟਰ ਦੇ ਸਾਹਮਣੇ ਜੇ ਗਾਰਡਨ ਟਰੈਕਟਰ ਹੋਏਗਾ ਨਾ ਤਾਂ ਇੱਦਾਂ ਲੱਗੇਗਾ ਜਿਵੇਂ ਕੋਈ ਖਲੋਣਾ ਪਿਆ ਹੋਇਆ, ਇੰਨੇ ਛੋਟੇ ਹੁੰਦੇ ਨੇ। ਮਤਲਬ 1 horsepower ਕੁਛ ਵੀ ਨਹੀਂ ਹੁੰਦਾ, 1 horsepower ਤੋਂ ਲੈ ਕੇ 10 horsepower ਤੱਕ ਜਿਹੜੇ ਆਉਂਦੇ ਨੇ ਗਾਰਡਨ ਟਰੈਕਟਰ। ਅਤੇ ਜਿਹੜੇ ਆਪਣਾ ਵੀਲ ਨੇ ਜਿਹੜੇ ਇਹਦੇ, ਉਹਦੇ ਵੀਲ ਦਾ ਸਾਈਜ਼ ਕਿੰਨਾ ਹੁੰਦਾ, ਜਿਵੇਂ ਸਕੂਟਰ ਦੇ ਟਾਇਰ ਨਹੀਂ ਹੁੰਦੇ ਉਨਾ ਸਾਈਜ਼ ਹੁੰਦਾ, ਬਸ ਸਕੂਟਰ ਦੇ ਟਾਇਰਾਂ ਜਿੰਨਾ ਇਹਦੇ ਵੀਲ ਦਾ ਸਾਈਜ਼ ਹੁੰਦਾ। ਬਟ ਇਹਦੇ 'ਚ ਕੀ ਹੁੰਦਾ, ਜਿਹੜੇ ਵੀਲ ਨੇ ਉਹ ਥੋੜ੍ਹੇ ਚੌੜੇ ਨੇ, ਜਿੱਦਾਂ ਸਕੂਟਰ ਦੇ ਵੀਲ ਇੰਨੇ ਚੌੜੇ ਨਹੀਂ ਹੁੰਦੇ, ਇਹਦੇ ਵਿੱਚ ਵੀਲ ਜਿਹੜੇ ਨੇ ਥੋੜ੍ਹੇ ਚੌੜੇ ਹੁੰਦੇ ਨੇ। ਅਤੇ ਇਹਨਾਂ 'ਚ ਜਿਹੜੀ ਪਾਵਰ ਜਾਂਦੀ ਨਾ ਉਹ ਬੈਲਟ ਦੇ ਨਾਲ ਪਾਵਰ ਜਾਂਦੀ ਹੈ, ਮਤਲਬ ਬੈਲਟ ਪਾ ਕੇ ਅੱਗੇ ਇੰਜਨ ਹੈ, ਇੰਜਨ ਨੂੰ ਬੈਲਟ ਪਾ ਕੇ ਪਿਛਲੇ ਵੀਲਸ ਨੂੰ ਅਸੀਂ ਪਾਵਰ ਦਿੰਦੇ ਹਾਂ। ਇਹ ਹੁੰਦੇ ਜੀ ਗਾਰਡਨ ਟਰੈਕਟਰ, ਜਿਹੜੇ ਸਿਰਫ ਅਤੇ ਸਿਰਫ ਗਾਰਡਨ ਦੇ ਵਿੱਚ ਯੂਜ਼ ਕੀਤੇ ਜਾਂਦੇ ਨੇ। ਗਰਾਸ ਕਟਿੰਗ ਹੋ ਗਿਆ, ਇੱਦਾਂ ਦੇ ਛੋਟੇ ਮੋਟੇ ਕੰਮਾਂ ਦੇ ਲਈ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਗਾਰਡਨ ਟਰੈਕਟਰ ਤੋਂ ਬਾਅਦ 6ਵੀਂ ਜਿਹੜੀ ਟਾਈਪ ਆਈ ਉਹ ਆਈ ਜੀ ਰੋਟਰੀ ਟਿੱਲਰ। ਰੋਟਰੀ ਟਿੱਲਰ ਤੁਹਾਨੂੰ ਅੱਗੇ ਵੀ ਮੈਂ ਦੱਸ ਚੁੱਕਾ ਵੀ ਉਹ ਟਰੈਕਟਰ ਜਿਨ੍ਹਾਂ ਦੇ ਵਿੱਚ ਡਰਾਈਵਰ ਜਿਹੜਾ ਟਰੈਕਟਰ ਦੇ ਨਾਲ ਨਾਲ ਤੁਰਦਾ ਉਹਨੂੰ ਅਸੀਂ ਰੋਟਰੀ ਟਿੱਲਰ ਕਹਿੰਦੇ ਹਾਂ। ਇਹਨੂੰ ਅਸੀਂ 2-wheeler ਟਰੈਕਟਰ ਵੀ ਕਹਿੰਦੇ ਹਾਂ। ਇਹਨੂੰ ਅਸੀਂ ਛੋਟੇ ਖੇਤਾਂ 'ਚ ਯੂਜ਼ ਕਰਦੇ ਹਾਂ ਜਾਂ ਪਹਾੜੀ ਇਲਾਕੇ 'ਚ ਯੂਜ਼ ਕਰਦੇ ਹਾਂ, ਜਿੱਥੇ ਆਮ ਟਰੈਕਟਰ ਆਪਣਾ ਵੱਡਾ ਟਰੈਕਟਰ ਨਹੀਂ ਕੰਮ ਕਰ ਸਕਦਾ, ਉੱਥੇ ਆਪਾਂ ਰੋਟਰੀ ਟਿੱਲਰ ਨੂੰ ਯੂਜ਼ ਕਰਦੇ ਹਾਂ। ਇਹਦਾ ਮੇਨ ਕੰਮ ਕੀ ਹੈ ਵੀ ਮਤਲਬ ਛੋਟੇ ਮੋਟੇ ਜਿਹੜੇ ਖੇਤ ਨੇ, ਜਿਵੇਂ ਹੁਣ ਪਹਾੜਾਂ ਦੇ ਵਿੱਚ ਸਟੈਪ ਫਾਰਮਿੰਗ ਹੁੰਦੀ ਹੈ, ਸਟੈਪ ਫਾਰਮਿੰਗ ਦੇ ਉੱਤੇ ਆਪਣੇ ਸਟੈਪ ਦੇ ਉੱਤੇ ਵੱਡਾ ਟਰੈਕਟਰ ਚੜ੍ਹ ਹੀ ਨਹੀਂ ਸਕਦਾ, ਇਸ ਕਰਕੇ ਅਸੀਂ ਕੀ ਕਰਦੇ ਹਾਂ ਆਪਾਂ ਰੋਟਰੀ ਟਿੱਲਰ ਉੱਥੇ ਯੂਜ਼ ਕਰਦੇ ਹਾਂ। ਨੈਕਸਟ ਆਉਂਦਾ ਜੀ ਇੰਪਲੀਮੈਂਟ ਕਰੀਅਰ। ਇੰਪਲੀਮੈਂਟ ਕਰੀਅਰ ਦੀ ਵੀ ਫੋਟੋ ਇੱਥੇ ਪ੍ਰੋਪਰ ਨਹੀਂ ਹੈ। ਇੰਪਲੀਮੈਂਟ ਕਰੀਅਰ ਦਾ ਮਤਲਬ ਕੀ ਹੈ, ਇੰਪਲੀਮੈਂਟ ਹੁੰਦਾ ਜਿਹੜੇ ਟਰੈਕਟਰ ਦੇ ਨਾਲ ਕੋਈ ਮਸ਼ੀਨਰੀ ਅਟੈਚ ਹੋਣੀ ਨਾ, ਜਿਵੇਂ ਮੰਨ ਲਓ ਆਪਾਂ ਟਰੈਕਟਰ ਦੇ ਨਾਲ ਕੋਈ ਆਪਾਂ ਥਰੈਸ਼ਰ ਅਟੈਚ ਕਰਨਾ, ਵਾਟਰ ਪੰਪ ਅਟੈਚ ਕਰਨਾ ਜਾਂ ਕੋਈ ਹੋਰ ਮਸ਼ੀਨ ਅਟੈਚ ਕਰਨੀ ਹੈ, ਉਸ ਮਸ਼ੀਨ ਨੂੰ ਅਟੈਚ ਕਰਨ ਦੇ ਲਈ ਖੇਤਾਂ ਦੇ ਵਿੱਚ ਲੈ ਕੇ ਜਾਣਾ ਪੈਂਦਾ। ਹੁਣ ਉਹ ਮਸ਼ੀਨ ਆਪਾਂ ਮੋਟੇ 'ਤੇ ਚੱਕ ਕੇ ਅਤੇ ਲੈ ਕੇ ਨਹੀਂ ਜਾਣੀ ਖੇਤਾਂ ਦੇ ਵਿੱਚ, ਉਹਨਾਂ ਦੇ ਲਈ ਨਾ ਇੱਕ ਇੰਪਲੀਮੈਂਟ ਕਰੀਅਰ ਹੁੰਦੇ ਨੇ। ਇੰਪਲੀਮੈਂਟ ਕਰੀਅਰ ਮਤਲਬ ਇੱਕ ਇੱਦਾਂ ਦੇ ਟਰੈਕਟਰ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਆਪਾਂ ਰੱਖ ਕੇ ਨਾ ਅੱਗੇ ਲੈ ਜਾਈਏ। ਮਤਲਬ ਜਿਹੜਾ ਯੂਟੀਲਿਟੀ ਟਰੈਕਟਰ ਹੈ ਉਹਨੇ ਤਾਂ ਸਾਰੇ ਕੰਮ ਕਰਨੇ ਨਾ, ਇੱਦਾਂ ਇੰਪਲੀਮੈਂਟ ਕਰੀਅਰ ਕੀ ਹੋ ਗਿਆ, ਇੱਦਾਂ ਦਾ ਟਰੈਕਟਰ ਜਿਹੜਾ ਮਸ਼ੀਨਾਂ ਨੂੰ, ਜਿਹੜੀਆਂ ਮਸ਼ੀਨਾਂ ਨੇ ਜਿਹੜੀਆਂ ਟਰੈਕਟਰ ਦੇ ਨਾਲ ਅਟੈਚ ਹੁੰਦੀਆਂ ਨੇ, ਉਹਨਾਂ ਨੂੰ ਜੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ ਨਾ, ਅਤੇ ਉਹਦੇ ਲਈ ਜਿਹੜਾ ਆਪਾਂ ਟਰੈਕਟਰ ਯੂਜ਼ ਕਰਦੇ ਪਿਆ ਨਾ ਉਹ ਹੈਗਾ ਇੰਪਲੀਮੈਂਟ ਕਰੀਅਰ। ਹੁਣ ਇੱਦਾਂ ਦੀਆਂ ਮਸ਼ੀਨਾਂ ਕਿਹੜੀਆਂ ਨੇ, ਡਰਿਲਸ ਨੇ, ਫਰਟੀਲਾਈਜ਼ਰ ਡਰਿਲ ਨੇ, ਡਸਟਰ ਨੇ, ਸਪਰੇਅਰ ਨੇ, ਸਵੀਪਰ ਨੇ, ਲੋਡਰ ਨੇ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਰੀਆਂ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਂਦੇ ਹਾਂ ਇੰਪਲੀਮੈਂਟ ਕਰੀਅਰ ਦੇ ਨਾਲ। ਤੁਹਾਨੂੰ ਹਜੇ ਇਹ ਜਿਵੇਂ ਡਰਿਲ, ਫਰਟੀਲਾਈਜ਼ਰ ਡਰਿਲ, ਡਸਟਰ, ਸਪਰੇਅਰ ਹਜੇ ਨਹੀਂ ਸਮਝ ਲੱਗਦੀ ਹੋਏਗੀ, ਮੈਂ ਸਮਝਦਾ ਗੱਲ ਤੁਹਾਨੂੰ ਨਹੀਂ ਸਮਝ ਲੱਗੇਗੀ, ਬਟ ਅੱਗੇ ਆਪਾਂ ਜਿੱਦਾਂ ਜਿੱਦਾਂ ਪੜ੍ਹਦੇ ਜਾਵਾਂਗੇ ਤੁਹਾਨੂੰ ਇਕੱਲੀ ਇਕੱਲੀ ਚੀਜ਼ ਆਪਣੇ ਆਪ ਸਮਝ ਆਉਂਦੀ ਜਾਊਗੀ। ਇੰਪਲੀਮੈਂਟ ਕਰੀਅਰ ਦਾ ਮਤਲਬ ਕੀ ਹੈ, ਬਈ ਜਿਹੜੀ ਚੀਜ਼ ਟਰੈਕਟਰ ਦੇ ਨਾਲ ਉਹ ਅਟੈਚ ਹੁੰਦੀ ਹੈ ਉਹ ਇੰਪਲੀਮੈਂਟ ਹੈ। ਕੈਰੀਅਰ ਤੁਹਾਨੂੰ ਪਤਾ ਹੀ ਹੈ, ਮਤਲਬ ਇੱਕ ਜਗ੍ਹਾ ਤੋਂ ਚੱਕ ਕੇ ਦੂਜੀ ਜਗ੍ਹਾ ਲੈ ਕੇ ਜਾਣਾ, ਜਿਹੜੀ ਚੀਜ਼ ਨੂੰ ਹੋਲਡ ਕਰਕੇ ਰੱਖਦਾ, ਜਿਵੇਂ ਸਾਈਕਲ ਦਾ ਕੈਰੀਅਰ ਹੈ। ਸਾਈਕਲ ਦਾ ਕੈਰੀਅਰ ਕੀ ਕਰਦਾ, ਆਪਾਂ ਕੋਈ ਚੀਜ਼ ਪਿੱਛੇ ਨਾਲ ਅਟੈਚ ਕਰ ਦਿੰਦੇ ਹਾਂ, ਕੈਰੀਅਰ ਨੂੰ ਖਿੱਚ ਕੇ ਛੱਡ ਦਿੰਦੇ ਹਾਂ, ਉਹ ਨਾਲ ਚੀਜ਼ ਉੱਥੇ ਜੰਮੀ ਰਹਿ ਜਾਂਦੀ, ਫਸੀ ਰਹਿ ਜਾਂਦੀ ਹੈ। ਉੱਦਾਂ ਹੀ ਟਰੈਕਟਰ ਦੀ ਕੋਈ ਮਸ਼ੀਨ ਹੈ ਉਹਨੂੰ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ, ਉਹਦੇ ਵਾਸਤੇ ਆਪਾਂ ਇੰਪਲੀਮੈਂਟ ਕਰੀਅਰ ਯੂਜ਼ ਕਰਦੇ ਹਾਂ। ਲਾਸਟ ਜਿਹੜੀ ਟਾਈਪ ਆ ਗਈ ਤੁਹਾਡੇ ਕੋਲ, 8th ਟਾਈਪ ਜਿਹੜੀ ਆ ਗਈ ਉਹ ਟਾਈਪ ਆਈ ਜੀ ਅਰਥ ਮੂਵਰ। ਅਰਥ ਮੂਵਰ ਮਤਲਬ ਕੀ ਹੈ, ਜਿਵੇਂ ਆਪਾਂ ਬੁਲਡੋਜ਼ਰ ਦੇਖਦੇ ਹਾਂ, ਕਰੇਨ ਦੇਖਦੇ ਹਾਂ, JCB ਦੇਖਦੇ ਹਾਂ। ਐਕਚੁਅਲ ਦੇ ਵਿੱਚ ਜਿਹੜੇ JCB ਹੈ ਉਹ ਕੰਪਨੀ ਹੈ, JCB ਦਾ ਨਾਮ ਜਿਹੜਾ ਹੁੰਦਾ ਉਹ JCB ਨਹੀਂ ਹੁੰਦਾ, ਉਹਨੂੰ ਅਸੀਂ ਐਕਸਾਵੇਟਰ ਵੀ ਕਹਿ ਸਕਦੇ ਹਾਂ। ਉਹ 2-3 ਕੰਮ ਕਰਦੀ ਹੈ, ਐਕਸਾਵੇਟਰ ਵੀ ਕਰਦੀ ਹੈ, ਫਰੰਟ ਐਂਡ ਲੋਡਰ ਦਾ ਕੰਮ ਵੀ ਕਰਦੀ ਹੈ। ਵੈਸੇ ਜਿਹੜਾ ਜੇ
ਉਹ ਵੀ ਆਪਾਂ ਪੜ੍ਹਾਂਗੇ, ਉਹ ਆਪਾਂ ਟੋਪਿਕ ਦੇ ਐਂਡ 'ਤੇ ਪੜ੍ਹਾਂਗੇ, ਸਬਜੈਕਟ ਦੇ ਐਂਡ 'ਤੇ ਪੜ੍ਹਾਂਗੇ। ਇਹ ਜਿਹੜੇ ਟਰੈਕਟਰ ਨੇ, ਇਹ ਟਰੈਕਟਰ ਜਿਹੜੇ ਹੁੰਦੇ ਨੇ, ਇਹਨਾਂ ਨੂੰ ਅਸੀਂ ਯੂਜ਼ ਕਰਦੇ ਹਾਂ ਅਰਥ ਮੂਵਿੰਗ ਦੇ ਲਈ। ਅਰਥ ਮੂਵਿੰਗ ਮਤਲਬ ਮਲਬਾ ਮੁਲਬਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ ਹੈ, ਜਾਂ ਕੋਈ ਚੀਜ਼ ਨੂੰ ਆਪਾਂ ਬੁਲਡੋਜ਼ਰ, ਜਿਵੇਂ ਵੇ ਬੁਲਡੋਜ਼ਰ ਹੋ ਗਿਆ, ਕਰੇਨ ਹੋ ਗਈ, ਲੈਵਲਰ ਹੋ ਗਿਆ, ਸਕ੍ਰੈਪਰ ਹੋ ਗਿਆ, ਇਹ ਸਾਰੇ ਜਿਹੜੇ ਨੇ ਇਹ ਅਰਥ ਮੂਵਿੰਗ ਟਰੈਕਟਰਸ ਨੇ। ਇਹਨਾਂ ਟਰੈਕਟਰਸ ਨੂੰ ਅਸੀਂ ਯੂਜ਼ ਕਰਦੇ ਹਾਂ ਸਿਰਫ ਅਤੇ ਸਿਰਫ, ਜਾਂ ਮੰਨ ਲਓ ਡੈਮ ਹੈ ਕੋਈ, ਕੋਈ ਖਦਾਨ ਹੈ, ਕੋਈ ਤਾਂ ਕੰਸਟਰਕਸ਼ਨ ਚੱਲਦੀ ਵੀ ਹੈ, ਉੱਥੋਂ ਆਪਾਂ ਮਲਬਾ ਇੱਕ ਜਗ੍ਹਾ ਤੋਂ ਚੱਕ ਕੇ ਦੂਜੀ ਜਗ੍ਹਾ ਸੁੱਟਣਾ। ਡੰਪ ਟਰੱਕ ਜਿਵੇਂ ਆਉਂਦੇ ਨੇ, ਡੰਪ ਟਰੱਕ ਕੀ ਕਰਦੇ ਨੇ, ਡੰਪ ਟਰੱਕ ਵੀ ਇਹੀ ਕੰਮ ਕਰਦੇ ਨੇ, ਇੱਕ ਜਗ੍ਹਾ ਤੋਂ ਚੀਜ਼ ਨੂੰ ਚੱਕ ਕੇ ਦੂਜੀ ਜਗ੍ਹਾ ਲੈ ਕੇ ਜਾਂਦੇ ਨੇ, ਉਹ ਆ ਗਏ ਅਰਥ ਮੂਵਰਸ। ਯਾਨੀ ਕਿ ਧਰਤੀ ਦੇ ਉੱਤੇ, ਅਰਥ ਦੇ ਉੱਪਰ ਜਿਹੜਾ ਮਲਬਾ ਵਗੈਰਾ ਪਿਆ, ਉਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾਉਣ ਦੇ ਲਈ ਜਿਹੜਾ ਟਰੈਕਟਰ ਯੂਜ਼ ਹੋਇਆ, ਉਹ ਹੋ ਗਿਆ ਅਰਥ ਮੂਵਰ। ਸੋ ਇਹ ਸੀਗੀ ਤੁਹਾਡੀ ਟਰੈਕਟਰਸ ਦੀ ਕਲਾਸੀਫਿਕੇਸ਼ਨ। ਅਲੱਗ ਅਲੱਗ ਟਾਈਪ ਦੇ ਟਰੈਕਟਰ ਸੀਗੇ ਜਿਹੜੇ ਆਪਾਂ ਇਹਦੇ 'ਚ ਸਟੱਡੀ ਕੀਤੇ, ਉਹ ਹੁਣ ਇੱਕ ਵਾਰ ਤੁਹਾਨੂੰ ਮੈਂ ਦੁਬਾਰਾ ਰਿਵਾਈਜ਼ ਕਰਾ ਦਿੰਦਾ ਪੂਰੇ ਦਾ ਪੂਰਾ, ਵੀ ਕਿਹੜੇ ਕਿਹੜੇ ਆਪਾਂ ਟਰੈਕਟਰ ਪੜ੍ਹੇ ਨੇ। ਆਪਾਂ ਸਭ ਤੋਂ ਪਹਿਲੇ ਪੜ੍ਹਿਆ ਵੀ ਟਰੈਕਟਰ ਨੂੰ ਅਸੀਂ ਕਲਾਸੀਫਾਈ ਕਿੱਦਾਂ ਕਰਦੇ ਹਾਂ। ਟਰੈਕਟਰ ਨੂੰ ਅਸੀਂ ਕਲਾਸੀਫਾਈ ਕਰਦੇ ਹਾਂ ਤਿੰਨ ਤਰੀਕੇ ਦੇ ਨਾਲ। ਤਿੰਨ ਤਰੀਕੇ ਟਰੈਕਟਰ ਨੂੰ ਕਲਾਸੀਫਾਈ ਕਰਨ ਦੇ ਕਿਹੜੇ ਕਿਹੜੇ ਨੇ? ਨੰਬਰ 1 ਅਕੋਰਡਿੰਗ ਟੂ ਟਾਈਪ ਆਫ ਕੰਸਟਰਕਸ਼ਨ, ਨੰਬਰ 2 ਅਕੋਰਡਿੰਗ ਟੂ ਟਾਈਪ ਆਫ ਡਰਾਈਵ, ਨੰਬਰ 3 ਦੀ ਪਰਪਸ ਫੋਰ ਵਟ ਇਟ ਇਜ਼ ਯੂਜ਼ਡ। ਟਰੈਕਟਰ ਨੂੰ ਅਸੀਂ ਕਿਹੜੇ ਪਰਪਸ ਦੇ ਲਈ ਯੂਜ਼ ਕਰਦੇ ਪਏ ਹਾਂ, ਉਹਦੇ ਅਕੋਰਡਿੰਗ ਵੀ ਅਸੀਂ ਟਰੈਕਟਰ ਨੂੰ ਕਲਾਸੀਫਾਈ ਕਰ ਸਕਦੇ ਹਾਂ। ਸੋ ਤਿੰਨ ਅਲੱਗ ਅਲੱਗ ਤਰੀਕੇ ਹੋ ਗਏ, ਉਹ ਤਿੰਨ ਅਲੱਗ ਅਲੱਗ ਤਰੀਕਿਆਂ ਦੇ ਅਕੋਰਡਿੰਗ ਵਿੱਚ ਅੱਗੇ ਫਰਦਰ ਟਰੈਕਟਰ ਜਿਹੜੇ ਸੀਗੇ ਉਹ ਵੀ ਅਲੱਗ ਅਲੱਗ ਤਰ੍ਹਾਂ ਦੇ ਸੀਗੇ। ਅਕੋਰਡਿੰਗ ਟੂ ਟਾਈਪ ਆਫ ਕੰਸਟਰਕਸ਼ਨ, ਟਾਈਪ ਆਫ ਡਰਾਈਵ, ਦੀ ਪਰਪਸ ਫੋਰ ਵਟ ਇਟ ਇਜ਼ ਯੂਜ਼ਡ। ਜੇ ਆਪਾਂ ਕੰਸਟਰਕਸ਼ਨ ਦੀ ਗੱਲ ਕਰਦੇ ਹਾਂ, ਕੰਸਟਰਕਸ਼ਨ ਦੇ ਅਕੋਰਡਿੰਗ ਟਰੈਕਟਰ ਦੋ ਤਰ੍ਹਾਂ ਦਾ ਹੈ। ਇੱਕ ਟਰੈਕਟਰ ਉਹ ਵੇ ਜਿਹਦੇ ਵਿੱਚ ਡਰਾਈਵਰ ਜਿਹੜਾ ਉਹ ਸੀਟ 'ਤੇ ਬੈਠਦਾ ਅਤੇ ਡਰਾਈਵ ਕਰਦਾ, ਦੂਜਾ ਉਹ ਵੇ ਜਿਹਦੇ ਵਿੱਚ ਟਰੈਕਟਰ ਜਿਹੜਾ ਉਹ ਨਾਲ ਨਾਲ ਚੱਲਦਾ, ਜਿਹਨੂੰ ਅਸੀਂ ਟੂ ਵੀਲਰ ਟਰੈਕਟਰ ਕਹਿੰਦੇ ਹਾਂ। ਇਹ ਉਹ ਟਰੈਕਟਰ ਹੈ ਜਿਹਦੇ ਵਿੱਚ ਡਰਾਈਵਰ ਬੈਠੇਗਾ ਅਤੇ ਨਾਲ ਤੁਰੇਗਾ, ਇਹ ਉਹ ਟਰੈਕਟਰ ਹੈ ਜਿਹਦੇ ਵਿੱਚ ਡਰਾਈਵਰ ਜਿਹੜਾ ਉਹ ਨਾਲ ਨਾਲ ਚੱਲੇਗਾ। ਫਿਰ ਉਸ ਤੋਂ ਬਾਅਦ ਆ ਗਿਆ ਜੀ ਅਕੋਰਡਿੰਗ ਟੂ ਟਾਈਪ ਆਫ ਡਰਾਈਵ। ਟਾਈਪ ਆਫ ਡਰਾਈਵ ਦੇ ਅਕੋਰਡਿੰਗ ਟਰੈਕਟਰ ਦੋ ਤਰ੍ਹਾਂ ਦੇ, ਟਰੈਕ ਟਾਈਪ ਅਤੇ ਵੀਲ ਟਾਈਪ। ਜਿਹੜਾ ਟਰੈਕ ਟਾਈਪ ਹੈ ਉਹ ਦੋ ਤਰ੍ਹਾਂ ਦਾ, ਫੁੱਲ ਟਰੈਕ, ਹਾਫ ਟਰੈਕ। ਵੀਲ ਟਾਈਪ ਜਿਹੜਾ ਉਹ ਤਿੰਨ ਤਰ੍ਹਾਂ ਦਾ, ਟੂ ਵੀਲਰ, ਥ੍ਰੀ ਵੀਲਰ ਅਤੇ ਫੋਰ ਵੀਲਰ। ਇਹ ਫੁੱਲ ਟਰੈਕ ਹੈ ਕਿਉਂਕਿ ਤੁਸੀਂ ਟਰੈਕ ਦੇਖਦੇ ਪਏ ਹੋ ਫੁੱਲ। ਇਹ ਵੀ ਫੁੱਲ ਟਰੈਕ ਹੈ, ਇਹ ਵੀ ਫੁੱਲ ਟਰੈਕ ਹੈ ਜੀ। ਇਹ ਹਾਫ ਟਰੈਕ ਹੈ ਕਿਉਂਕਿ ਇਹਦੇ 'ਚ ਹਾਫ ਟਰੈਕ ਬਣਿਆ। ਨੈਕਸਟ ਜਿਹੜਾ ਤੁਸੀਂ ਦੇਖੋਗੇ ਉਹ ਵੀ ਹਾਫ ਟਰੈਕ ਹੈ ਕਿਉਂਕਿ ਉਹਦੇ 'ਚ ਵੀ ਹਾਫ ਟਰੈਕ ਬਣਿਆ। ਇਹ ਜੀ ਟੂ ਵੀਲਰ, ਟੂ ਵੀਲਰ ਟਰੈਕਟਰ, ਰੋਟਰੀ ਟਿਲਰ, ਟੀ ਡਰਾਈਵਰ ਵਿਦ ਵਿੱਚ ਵਾਕ ਅਲੋਂਗ ਵਿਦ ਦੀ ਟਰੈਕਟਰ। ਥ੍ਰੀ ਵੀਲਰ, ਇਹ ਟਰੈਕਟਰ ਤੁਸੀਂ ਨਹੀਂ ਦੇਖੇ ਹੋਣਗੇ, ਥ੍ਰੀ ਵੀਲਰ ਟਰੈਕਟਰਸ। ਥ੍ਰੀ ਵੀਲਰ ਤੋਂ ਬਾਅਦ ਫੋਰ ਵੀਲਰ ਟਰੈਕਟਰਸ, ਫੋਰ ਵੀਲਰ ਟਰੈਕਟਰ ਤੋਂ ਬਾਅਦ ਫਿਰ ਦਾ ਪਰਪਸ ਫੋਰ ਵਟ ਇਟ ਇਜ਼ ਯੂਜ਼ਡ। ਨੰਬਰ 1 ਯੂਟੀਲਿਟੀ, ਜਿਹਨੂੰ ਅਸੀਂ ਕਿਸੇ ਵੀ ਕੰਮ ਲਈ ਯੂਜ਼ ਕਰ ਸਕਦੇ ਹਾਂ। ਨੰਬਰ 2 ਰੋ ਕਰੋਪ, ਉਹ ਟਰੈਕਟਰ ਜਿਹੜਾ ਫਸਲਾਂ ਨੂੰ ਬੀਜਣ ਦੇ ਲਈ ਕੰਮ ਆਉਂਦਾ ਹੈ ਜਾਂ ਵੱਢਣ ਦੇ ਲਈ ਕੰਮ ਆਉਂਦਾ, ਜਿਹਨੂੰ ਕੰਬਾਈਨ ਕਹਿੰਦੇ ਹਾਂ ਆਪਾਂ। ਨੰਬਰ 3 ਓਰਚਰ ਟਰੈਕਟਰ, ਉਹ ਟਰੈਕਟਰ ਜਿਹੜਾ ਬਾਗਾਂ ਦੇ ਵਿੱਚ ਯੂਜ਼ ਕਰਦੇ ਹਾਂ, ਬਾਗਬਾਨ ਦੇ ਵਿੱਚ ਯੂਜ਼ ਕਰਦੇ ਹਾਂ, ਇਸ ਕਰਕੇ ਇਹਨੂੰ ਕਵਰ ਕੀਤਾ ਜਾਂਦਾ ਹੈ ਤਾਂ ਜੋ ਆ ਕਿਸੇ ਫੁੱਲਾਂ ਦੇ ਨਾਲ, ਬੂਟਿਆਂ ਦੇ ਨਾਲ ਜਾਂ ਫਰੂਟਸ ਦੇ ਨਾਲ ਨਾ ਆੜੇ। ਨੰਬਰ 4 ਇੰਡਸਟਰੀਅਲ ਟਰੈਕਟਰ, ਉਹ ਟਰੈਕਟਰ ਜਿਹੜਾ ਇੰਡਸਟਰੀ 'ਚ ਯੂਜ਼ ਕਰਦੇ ਹਾਂ, ਛੋਟਾ ਜਿਹਾ ਟਰੈਕਟਰ ਹੋਏਗਾ। ਇੰਡਸਟਰੀਅਲ ਟਰੈਕਟਰ ਤੋਂ ਬਾਅਦ ਆ ਗਿਆ ਜੀ ਗਾਰਡਨ ਟਰੈਕਟਰ, 1 ਹੋਰਸ ਪਾਵਰ ਤੋਂ ਲੈ ਕੇ 10 ਹੋਰਸ ਪਾਵਰ ਤੱਕ, ਠੀਕ ਹੈ ਜੀ, ਸਿਰਫ ਗਾਰਡਨ 'ਚ ਯੂਜ਼ ਕਰਨ ਦੇ ਲਈ। ਗਾਰਡਨ ਟਰੈਕਟਰ ਤੋਂ ਬਾਅਦ ਆ ਗਿਆ ਰੋਟਰੀ ਟਿਲਰ, ਪਹਾੜੀ ਇਲਾਕੇ 'ਚ ਯੂਜ਼ ਕਰਨ ਦੇ ਲਈ, ਠੀਕ ਹੈ, ਜਿੱਥੇ ਆਮ ਟਰੈਕਟਰ ਕੰਮ ਨਹੀਂ ਕਰ ਸਕਦਾ ਉਹਦੇ ਲਈ ਰੋਟਰੀ ਟਿਲਰ। ਇੰਪਲੀਮੈਂਟ ਕਰੀਅਰ, ਕਿਸੇ ਚੀਜ਼ ਨੂੰ ਚੱਕ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ, ਕਿਸੇ ਮਸ਼ੀਨ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ, ਉਹਦੇ ਵਾਸਤੇ ਇੰਪਲੀਮੈਂਟ ਕਰੀਅਰ। ਲਾਸਟ ਅਰਥ ਮੂਵਰ, ਬੁਲਡੋਜ਼ਰ, ਕਰੇਨ, JCB, ਠੀਕ ਹੈ, ਇਹ ਸਾਰੇ ਕੀ ਨੇ? ਅਰਥ ਮੂਵਰ। ਸੋ ਇਹ ਸੀਗਾ ਤੁਹਾਡਾ ਅੱਜ ਦਾ ਲੈਕਚਰ, ਯਾਨੀ ਕਿ ਕਲਾਸੀਫਿਕੇਸ਼ਨ ਆਫ ਟਰੈਕਟਰਸ। ਬਾਕੀ ਅਸੀਂ ਨੈਕਸਟ ਲੈਕਚਰ ਸਟੱਡੀ ਕਰਾਂਗੇ।